ਕਾਲ ਸਵਾਗਤ ਹੋ ਚੁੱਕਿਆ ਮੇਰੇ ਇੱਕ ਹੋਰ ਨੰਬਰ ਵਲੌਗ 'ਚ। ਹੁਣ ਬਾਈ ਹੁਣੇ ਉੱਠੇ ਸੀ, ਹੁਣ ਆਪਾਂ ਜਾਂਦੇ ਹਾਂ ਬਾਹਰ, ਦੇਖਦੇ ਹਾਂ ਬਾਹਰ ਕੀ ਹੋ ਰਿਹਾ। ਅਸੀਂ ਤਾਂ ਹੁਣੇ ਉੱਠੇ ਸੀ, ਉਹਨੂੰ ਬਾਹਰ ਮਿਲ ਆ ਗਏ ਹਾਂ ਬਾਈ। ਜਿਹੜੀ ਆਪਣੀ ਉਹਨੇ ਆਉਦੋ ਆ ਆਪਣੀ ਭੱਬੂ, ਉਹਨੇ ਹੁਣ ਸਕੂਲ ਜਾਣਾ ਸੀ, ਉਹਦੀ ਭੈਣ ਆਉਂਦੀ ਆ। ਹੁਣ ਆ ਜਾ, ਤਿਆਰ ਹੋਈ ਫਿਰਦੀ ਆ। ਆਪਣਾ ਅੱਜ ਸਕੂਲ ਨਹੀਂ ਲੱਗਣਾ ਕਿਉਂਕਿ ਅੱਜ ਆਪਣੀ PTM ਆ, ਸਾਡੇ ਵੀਕਲੀ ਟੈਸਟ। ਹੁਣ ਆਪਾਂ ਬਾਹਰ ਆ ਚੁੱਕੇ ਹਾਂ, ਆਪਣਾ ਭੱਬੂ ਨੂੰ ਛੱਡਣ ਜਾ ਰਹੇ ਹਾਂ ਸਕੂਲੇ। ਉਹਨਾਂ ਨੂੰ ਛੱਡਣ ਜਾ ਰਹੇ ਸਕੂਲੇ ਕਿਉਂਕਿ ਆਪਣੀ ਤਾਂ ਅੱਜ ਭੱਬੂ ਚੱਲੀਏ, ਇਹਦੀ ਵੈਨ ਇੱਧਰ ਨਹੀਂ ਆਉਂਦੀ ਹੈਗੀ, ਉੱਧਰ ਆਉਂਦੀ ਆ। ਹੁਣ ਆਪਾਂ ਜਾ ਰਹੇ ਹਾਂ ਇਹਨੂੰ ਛੱਡਣ। ਆਪਣੀ ਤਾਂ ਛੁੱਟੀ, ਅੱਜ ਪੇਰੈਂਟਸ ਟੀਚਰ ਮੀਟਿੰਗ ਆ, ਵੀਕਲੀ ਟੈਸਟ ਹੁੰਦੇ ਸੀ, ਉਹਦੀ ਪੇਰੈਂਟਸ ਟੀਚਰ ਮੀਟਿੰਗ ਆ। ਬੁਰਾ ਹਾਲ ਹੀ ਹੋਊਗਾ ਕਿਉਂਕਿ ਆਪਣੇ ਇੰਨੇ ਵਧੀਆ ਤਾਂ ਗਏ ਨਹੀਂ ਹੈਗੇ। ਬਾਕੀ ਦੇਖਦੇ ਹਾਂ ਕੀ ਬਣਦਾ। ਟਾਈਮ ਖਰਾਬ ਹੋ ਚੁੱਕਿਆ, ਇਹਨੂੰ ਮਹਾਸ਼ੇ ਨੂੰ ਐ ਨਹੀਂ ਪਤਾ ਮੇਰੀ ਵੈਨ ਕਿੰਨੇ ਵਜੇ ਆਉਂਦੀ ਆ। ਹਜੇ ਅੱਧਾ ਘੰਟਾ ਪਿਆ, ਉਹ ਤਾਂ ਵਗ ਚੁੱਕੀ ਆ ਘਰੇ, ਉਹਨੂੰ ਬਾਅਦ 'ਚੋਂ ਛੱਡਣ ਆਵਾਂਗੇ। ਭਵਨ ਜੋਤੀ ਇਨ ਦਾ ਹਾਊਸ ਆ ਚੁੱਕਿਆ। ਇਸ ਵੇਲੇ ਆ ਖੇਲਣ ਲੱਗੀ ਪਈ ਆ, ਇਹ ਉਹਦਾ ਕੀ ਖਾਣ ਲੱਗੀ ਪਈਆਂ। ਹੁਣ ਜਾਂਦੇ ਆ ਬਈ 5 ਮਿੰਟ ਤੱਕ ਜਾਂਦੇ ਆ। ਇਹਦੀ ਸਾਢੇ ਅੱਠ ਵੈਨ ਆਉਂਦੀ ਆ। ਰਾਬੜੂ ਤੇਰੇ ਚੱਟ ਲਗਾ ਡੂ, ਐਸੇ ਐਸੇ ਘੁੰਮ ਡੂ ਨਾ ਬੱਬੂ। ਜਵਾਕੜੀ ਨੂੰ ਇੰਨਾ ਕੋ ਦੱਬਦੀਆਂ ਬਾਹਲਾ, ਉਹਨਾਂ ਧੱਕਾ ਕਰਦੀ ਆ। ਹੁਣ ਜਾਵਾਂਗੇ 5 ਮਿੰਟ ਤੱਕ। ਮਹਾਸ਼ੇ ਨੂੰ ਆਪਣੀ ਟਾਈਮ ਦੀ ਵੈਨ ਨਹੀਂ ਪਤਾ, ਵੈਨ ਦਾ ਟਾਈਮ ਨਹੀਂ ਪਤਾ ਇਹਨੂੰ ਆਪਣੀ ਦਾ। ਰਾਬੜੂ ਤੇਰੇ ਚਾਂਡੂ ਐਸੇ ਲਗਾ ਡੂ, ਫਿਰ ਪੁੱਠਾ ਲਗਾ ਡੂ, ਐਸੇ ਐਸੇ ਘੁੰਮ ਡੂ। ਚਲੋ ਭਾਈ ਸੁਣੋ, ਜਦ ਛੱਡਣ ਜਾਵਾਂਗੇ ਉਦੋਂ ਮਿਲਾਂਗੇ। तो ਚੱਲਿਆ, ਹੁਣ 5 ਮਿੰਟ ਰਹਿ ਗਏ ਨੇ। ਕੁਛ ਕਹਿਣਾ ਚਾਹੇਂਗੀ? No, I said no. ਹੁਣ ਨਹੀਂ ਕੁਛ ਕਹੂਗੀ। ਹੁਣ ਚੱਲਦਾ ਪਹਿਲਾਂ ਤੂੰ ਇੰਨੀ ਮੇਰੀ ਬੇਇੱਜ਼ਤੀ ਕਰਾਤੀ ਵਲੌਗ 'ਚ। ਉਹਨਾਂ ਨੂੰ ਛੱਡ ਕੇ ਆਉਂਦੇ ਆ, ਫਿਰ ਮਿਲਾਂਗੇ। ਇਹ ਦੱਸ ਕਿ ਤੇ ਫਿਰ ਤੋਂ ਤਾਂ ਨਹੀਂ ਗਲਤ ਟਾਈਮ ਦੱਸਤਾ? ਨਹੀਂ, ਉੱਚੀ ਉਰੇ ਆਉਂਦੇ ਆ ਅਸੀਂ, ਮੰਮੀ ਮੇਰੀ ਉਰੇ ਆਉਂਦੀ ਆ। ਅੱਛਾ ਚਲੋ ਦੇਖਦੇ 2 ਮਿੰਟ ਹੋਰ। ਉਹ ਆ ਰਹੀ ਆ, ਹੁਣ ਉਹਨੂੰ ਚੜਾ ਕੇ ਆਪਾਂ ਘਰ ਚੱਲਦੇ ਹਾਂ। ਛੱਡ ਕੇ ਆ ਚੁੱਕੇ, ਹੁਣ ਤੁਹਾਨੂੰ ਮੈਂ ਘਰ ਜਾ ਕੇ ਮਿਲਦਾ। ਉਹਨੂੰ ਛੱਡ ਕੇ ਤਾਂ ਆ ਚੁੱਕੇ ਹਾਂ, ਚੜ੍ਹ ਗਈ ਵੈਨ, ਘਰ ਆ ਚੁੱਕੇ। ਚਲੋ ਘਰ ਮਿਲਦੇ ਹਾਂ, ਤੁਹਾਨੂੰ ਬਾਅਦ 'ਚੋਂ ਮਿਲਾਂਗੇ ਘਰੇ। ਉਹਨੂੰ ਛੱਡ ਕੇ ਬਹੁਤ ਲੇਟ ਵੈਨ ਹੋਈ ਸੀ ਉਹਦੀ, ਖਾਸੇ ਚਿਰ ਤੱਕ ਸੀ। ਮੈਂ ਸ਼ੂਟ ਨਹੀਂ ਕੀਤਾ, ਅਦਾ ਟਾਕੀ ਵਜਦੀ ਦੇਖ ਜਾਂਦੇ ਸੀ। ਆ ਟਾਕੀ ਵਜਦੀ ਦਾ ਪੈਸਾ ਦੇਖਣਾ। ਤੁਹਾਨੂੰ ਮਿਲਦੇ ਹਾਂ ਬਾਅਦ 'ਚੋਂ। ਆਪਾਂ ਹੁਣ ਵਲੌਗ ਸ਼ੁਰੂ ਕਰ ਰਹੇ ਹਾਂ। ਹੁਣ ਆਪਾਂ ਨਹਾ ਲਿਆ ਅਤੇ ਹੁਣ ਡੇਜ਼ੀ ਨਾਲ ਖੇਲਣ ਦਾ ਪਲਾਨ ਆ। ਡੇਜ਼ੀ ਕੱਚਾ ਚੱਕ ਕੇ ਭੱਜ ਲਈ, ਸਾਰਾ ਫਾੜਤਾ। ਆ ਲੀਲ ਬਣਾਈ ਹੋਈ ਸੀ, ਭੱਜ ਲਈ ਕੱਚਾ ਚੱਕ ਕੇ ਸਾਰਾ, ਖੇਲਦੀ ਨੂੰ ਫਾੜਤਾ। ਹੁਣ ਇਹਨਾਂ ਖੇਲਣਾ, ਖਾਸ ਦਿਨ ਬਾਅਦ ਖੁੱਲੀ ਛੱਡੀ ਆ, ਨਹੀਂ ਤਾਂ ਬੰਨੀ ਹੋਈ ਸੀ। ਹੁਣ ਖੇਲਦੇ ਆ ਇਹਨਾਂ। ਇਹ ਡੇਜੂ ਖੜੀ, ਹੁਣ ਬਾਹਰ ਪੋਚ ਲੈ ਕੇ ਜਾਣਾ, ਫਿਰ ਖੇਲਦੇ ਹਾਂ ਨਾਲ। ਬਾਹਰ ਕੱਢਣ ਦੀ ਦੇਰ ਉਹਨੇ ਆਪੇ ਭੱਜੀ ਜਾਣਾ, ਮੈਨੂੰ ਕੁਛ ਕਰਨ ਦੀ ਲੋੜ ਵੀ ਨਹੀਂ ਹੈਗੀ। ਖੜ ਜਾਓ ਡੇਜ਼ੀ, ਆਇਆ ਐਡਾ बेचारी गिर गई। निक्कर दी रेल बनाई पई आ, अज नहीं छड्डदी है ना, अज नहीं बचदी है, मतलब डेजी नहीं निक्कर। ओके ਇਹਨੇ ਕੱਲੀ ਨੂੰ ਛਲੰਗਾ ਮਾਰੀ, ਇਹਨੂੰ ਆਪਾਂ ਡੰਡੇ ਨਾਲ ਖਿਲਾਉਂਦੇ ਆ। ਬਹੁਤ ਛਲੰਗਾ ਮਾਰੂਗੀ ਹੁਣ। ਡੇਜ਼ੀ ਜੰਪ। ਇਹ ਮੇਰੀ ਬੇਇੱਜ਼ਤੀ ਨਾ ਕਰਾ, ਮਾਂ ਮੇਰੀ ਬੇਇੱਜ਼ਤੀ ਨਾ ਕਰਾ। ਛਲੰਗ ਹੁਣ ਆਪਣੀ ਇਹਨੇ ਬੇਇੱਜ਼ਤੀ ਕਰਤੀ ਆ। दे दे ठाकुर पूरा टप दिया। उन्हें कल्ली ने घूमनी जाना, बस खेलने 2 मिनट होर। बॉल नहीं दे सकता भाई, दंद मार दी पिछली बार हैगी मेरे को एक बॉल, वो इन्हें सारी फाड़ती सी।
ਇਸ ਕਰਕੇ ਬਾਲ ਦੇਣ ਨੂੰ ਰਿਸਕ ਨਹੀਂ ਦੇ ਸਕਦੇ। ਇਹਨੂੰ ਬਾਹਰ ਛੱਡਣਾ ਔਖਾ ਨਹੀਂ ਹੈਗਾ। ਉਰੇ ਉੱਥੇ ਗਮਲੇ ਪਾਏ ਨੇ ਬਾਈ, ਉਹਨਾਂ 'ਚੋਂ ਮਿੱਟੀ ਕੱਢ ਲੈਂਦੀ ਆ। ਫਿਰ ਉਹਦੇ ਮੂਹਰੇ ਹੁਣ ਤਾਂ ਇਹਦੇ ਕੋਲ ਹੁਣ ਤਾਂ ਇਹਨੂੰ ਕੋਈ ਸ਼ਰਾਰਤ ਕਰਨੀ ਨਹੀਂ ਹੈ ਕਿ ਜੇ ਕੋਲ ਨਾ ਹੋਈ ਸਾਰੀ ਮਿੱਟੀ ਕੱਢ ਕੇ ਉਹ ਗਮਲੇ 'ਚ ਬਹਿ ਜਾਂਦੀ ਆ। ਆਹ ਸਰਫ ਪਿਆ ਉਹਨੂੰ ਸਾਨੂੰ ਖੜਾ ਦਿੰਦੀ ਆ। ਹੁਣ ਜਦ ਤੱਕ ਕੋਲ ਆਇਆ ਇਹਨੇ ਕੁਛ ਨਹੀਂ ਕਰਨਾ ਹੈਗਾ, ਇੱਕ ਨਹੀਂ ਬਸ ਉਰੇ ਉਰੇ ਰਹਿਣਾ। ਬਾਕੀ ਦੇਖਦੇ ਖੇਲਦੇ ਹਾਂ, ਤੁਹਾਨੂੰ ਬਾਅਦ ਚੋਂ ਮਿਲਦੇ ਹਾਂ। ਆਪਾਂ ਇਹਨੂੰ ਖਿਲਾ ਲਿਆ, ਵੀ ਪੂਰੀ ਥੱਕ ਚੁੱਕੀ ਹੈ, ਮੈਂ ਵੀ ਥੱਕ ਚੁੱਕਿਆ। ਇਹਨੂੰ ਪਾਣੀ ਪੂਣੀ ਪਿਲਾਤਾ, ਹੁਣ ਬਸ ਸੋ ਜੂਗੀ। ਜਦ ਮੈਂ ਅੰਦਰ ਜਾ ਕੇ ਬਹਿ ਜਾਣਾ ਬਸ ਉਦੋਂ ਹੀ ਇਹਨੇ ਸੋ ਜਾਣਾ ਵੀ ਹੁਣ ਕਿਸੇ ਨੂੰ ਮੈਨੂੰ ਖਿਲਾਉਣਾ ਖਿਲਾਉਣਾ ਨਹੀਂ ਹੈਗਾ। ਫਿਰ ਸੋ ਜਾਂਦੀ ਆ। ਇਹਨੇ ਖੜ ਜਾਓ, ਇਹਨੇ ਇਹਦਾ ਤਾਂ ਬੁਰਾ ਹਾਲ ਕਰਤਾ, ਇਹਨੇ ਇੱਦਾਂ ਬੁਰਾ ਹਾਲ ਕਰਤਾ। ਹੁਣ ਇਹਦਾ ਕੰਨ ਤੇ ਤੁਲੀ ਹੋਈ ਆ। ਹੁਣ ਇਹਨੂੰ ਇਹ ਤੋਂ ਖੋਣਾ ਪਊਗਾ ਤਾਂ ਹੋ ਚੁੱਕਿਆ। ਹੁਣ ਆਪਾਂ ਵਾਲੀਬਾਲ ਖੇਲਣ ਲਈ ਗਏ ਸੀ, ਜਾਂਦੇ ਜਾਂਦੇ ਪਤਾ ਨਹੀਂ ਬਾਈ ਅੱਖ 'ਚ ਬੂੰਦੀ ਪੈ ਗਈ, ਬੂੰਦੀ ਨਹੀਂ ਭੁੰਡੀ ਪੈ ਗਈ ਬਾਈ। ਹੁਣ ਅੱਖ ਪੂਰੀ ਲਾਲ ਹੋ ਰਹੀ, ਕੈਮਰੇ ਸ਼ਾਇਦ ਘੱਟ ਦਿਖ ਰਹੀ ਹੋ ਪਰ ਬਹੁਤ ਲਾਲ ਹੋਈ ਪਈ ਆ। ਹੁਣ ਬਾਈ ਆਹ ਵਲੋਗ ਤਾਂ ਹੋਰ ਹੋਣਾ ਨਹੀਂ ਹੈਗਾ। ਹੁਣ ਤੁਹਾਨੂੰ ਦੇਖਦੇ ਹਾਂ, ਬਾਕੀ ਦੇਖਦੇ ਹਾਂ ਕਿੰਨੇ ਕੁ ਮਿੰਟ ਦਾ ਬਣਿਆ। ਤੁਹਾਨੂੰ ਕੱਲ੍ਹ ਨੂੰ ਮਿਲਾਂਗੇ। ਅੱਜ ਤੇ ਬੱਬੂ ਹਟ ਜਾ, ਪਿੱਛੇ ਕਾਰੇ ਖਾਣ ਲੱਗੀ ਪਈ ਆ, ਹੁਣ ਭੱਜ ਗਈ ਬਾਈ। ਹੁਣ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ। ਅੱਜ ਦਾ ਹੋਰ ਵਲੋਗ ਤਾਂ ਹੋਣਾ ਨਹੀਂ। ਆਹ ਦਿਨ ਨੂੰ ਐਂਡ ਕਰਦੇ ਹਾਂ। ਤੁਹਾਨੂੰ ਅਗਲੇ ਵਲੋਗ ਠੀਕ ਠਾਕ ਹੋ ਚੁੱਕਿਆ। ਅੱਜ ਰਾਤ ਨੂੰ ਮੈਂ ਪਾ ਦੂੰਗਾ ਵਲੋਗ। ਆਹ ਵਲੋਗ ਨੂੰ ਕਰਦੇ ਹਾਂ ਹੁਣ। ਅੱਖ ਫਿਲਹਾਲ ਤਾਂ ਠੀਕ ਆ, ਮਤਲਬ ਘਟ ਗਿਆ, ਉਹ ਲਾਲੀ ਘਟ ਗਿਆ। ਤੁਹਾਨੂੰ ਮਿਲਾਂਗੇ ਅਗਲੇ ਵਲੋਗ 'ਚ ਜਲਦੀ। ਆਹ ਵਲੋਗ ਲੈਣਾ ਬਸ।